ਜਦੋਂ ਤੂੰ ਦਸਵੰਧ ਕੱਢ ਕੇ ਲੋੜਵੰਦ ਤੱਕ ਪਹੁੰਚਾਉਂਦਾ ਤੇ ਖੁਦਾ ਰੀਝ ਲੈ, ਖੁਦਾ ਰੀਝ ਲੈ। ਇਹ ਚੀਜ਼ਾਂ ਘਰਾਂ 'ਚ ਸ਼ੁਰੂ ਕਰੋ, ਤੁਹਾਡੇ ਬੱਚੇ ਦਾ ਜਨਮ ਦਿਨ ਇਸ ਤਰ੍ਹਾਂ ਮਨਾਓ। ਦਾ 300 ਦਾ 400 ਦਾ ਸੂਟ ਲਿਆ ਕੇ, 5 ਸੂਟ, 10 ਸੂਟ, 8 ਸੂਟ, ਜਿਹੜੀ ਵੀ ਤੁਹਾਡੇ ਇਲਾਕੇ 'ਚ ਕੋਈ ਵਿਧਵਾ ਨੇ ਉਹਨਾਂ ਨੂੰ ਪੜਦੇ ਨਾਲ ਪਿਆਰ ਦੇ ਨਾਲ ਸੌਂਪ ਦਿਓ। ਤੁਹਾਡੇ ਬੱਚੇ ਦੇ ਜਨਮ ਦਿਨ ਦੀਆਂ ਹਾਜ਼ਰੀਆਂ ਦਰਗਾਹ 'ਚ ਲੱਗਣ। ਤੁਹਾਡੇ ਘਰ ਕੰਮ ਕਰਨ ਵਾਲੀ ਉਹਨੂੰ ਇੱਕ ਧਰਮ ਹੈ, ਮੈਂ ਨਾਂ ਨਹੀਂ ਲੈਣਾ, ਉਹ ਸ਼ੁਰੂ ਹੀ ਘਰ ਤੋਂ ਆਉਂਦੇ ਆ। ਉਹਨਾਂ ਦੇ ਘਰ 'ਚ ਜੇ ਕੋਈ ਬਰਤਨ ਮਾਂਜ ਰਹੀ ਹੈ, ਸਫਾਈਆਂ ਕਰ ਰਹੀ ਹੈ, ਕੱਪੜੇ ਧੋ ਰਹੀ ਹੈ, ਹੋਰ ਕੰਮ, ਉਹ ਧਰਮ ਵਿੱਚ ਆਪਣੇ ਘਰ ਕੰਮ ਕਰਨ ਵਾਲੀ ਦੀਆਂ ਦੋ ਚੀਜ਼ਾਂ ਅਡੋਪਟ ਕਰ ਲੈਂਦੇ। ਉਹਦੇ ਦੋ ਬੱਚੇ ਨੇ, ਤਿੰਨ ਨੇ, ਦੋ ਧੀਆਂ ਨੇ, ਇੱਕ ਧੀ ਹੈ। ਬੇਟਾ ਤੂੰ ਸਾਡੇ ਘਰ ਕੰਮ ਕਰਦੀ ਹੈ, ਜਿਹੜਾ ਅਸੀਂ ਦਸਵੰਧ ਦਾ ਡੱਬਾ ਲਾਇਆ ਅਸੀਂ ਦੋਵਾਂ ਧੀਆਂ ਦੀ ਐਜੂਕੇਸ਼ਨ ਅਤੇ ਹੈਲਥ, ਦੋ ਚੀਜ਼ਾਂ ਅਡੋਪਟ ਕਰ ਲੈਂਦੇ ਘਰ ਤੋਂ ਸ਼ੁਰੂ ਹੁੰਦੇ। ਜਿੰਨੀ ਪੜ੍ਹਾਈ ਅਸੀਂ ਹੈਲਥ ਕਿਤੇ ਡਾਕਟਰੀ ਦੀ ਲੋੜ ਉਹ ਅਸੀਂ ਕਰਦੇ, ਦੋ ਚੀਜ਼ਾਂ ਡਾਊਟ ਕਰ ਲੈਂਦੇ, ਉਹਨੂੰ ਬੜਾ ਵੱਡਾ ਸਹਾਰਾ ਮਿਲ ਜਾਂਦਾ। ਗੁਣ ਹਰ ਧਰਮ ਤੋਂ ਲੈਣੇ ਚਾਹੀਦੇ, ਪੌਣਾ ਕਿਲੋਮੀਟਰ ਪੈਦਲ ਚੱਲ ਕੇ ਤੇਰੇ ਘਰ ਆ ਕੇ ਬਰਤਨ ਮਾਂਜ ਰਹੀ ਹੈ, ਪਤਾ ਨਹੀਂ ਕਿੰਨੀ ਕੁ ਲੋੜਵੰਦ। ਜਿਹੜੀ ਅੱਧਾ ਪੌਣਾ ਕਿਲੋਮੀਟਰ ਪੈਦਲ ਚੱਲ ਕੇ ਤੇਰੇ ਘਰ ਕੱਪੜੇ ਧੋ ਰਹੀ ਹੈ, ਪਤਾ ਨਹੀਂ ਕਿੰਨੀ ਲੋੜਵੰਦ। ਜ਼ਮੀਨ ਸਮਾਨ ਦਾ ਫਰਕ ਹੈ, ਸੰਗਤ ਨਾ ਕੀਤੀ ਹੋਵੇ ਤੇ ਨੀ ਕਹਿ ਕੇ ਬੁਲਾਉਂਦੇ ਆ। ਜਿੱਥੇ ਕੋਈ ਗੁਰੂ ਪੀਰ ਮਿਲਿਆ ਹੋਵੇ ਉਸੇ ਦੇ ਧੀ ਨੂੰ ਬੱਚੀ ਨੂੰ ਰਹਿਣਾ ਉਹਦੇ ਘਰ ਹੀ ਰੱਖਣਾ ਬੱਚਿਆਂ ਨੇ, ਉਹਦੀ ਐਜੂਕੇਸ਼ਨ ਜਾਂ ਕੋਈ ਹੈਲਥ ਜਦੋਂ ਅਡੋਪਟ ਕਰ ਲੈਂਦੇ ਆ, ਕਿੰਨਾ ਫਰਕ ਹੈ। ਕਿਧਰੇ ਨੀ ਕਹਿ ਕੇ ਬੁਲਾਉਣਾ, ਹੋਏ ਕਹਿ ਕੇ ਬੁਲਾਉਣਾ ਤੇ ਕਦਰੀ ਨਾ ਬੁਲਾਉਣਾ, ਤਿੰਨ ਚਾਰ ਵਾਰੀ ਕੰਮ ਕਰਾਉਂਦੇ ਆ ਗਰਮ ਹੋਣਾ, ਕਿਧਰੇ ਉਹਦੇ ਬੱਚਿਆਂ ਦੇ ਆਪਣੇ ਦਸਵੰਧ ਵਿੱਚੋਂ ਦਇਆ ਦਾ ਸਾਧਨ ਬਣ ਜਾਣਾ। ਮੈਂ ਕਹਿੰਦਾ ਕਿੱਥੇ ਰਾਕਸ਼ ਬਿਰਤੀ, ਕਿੱਥੇ ਦੇਵ ਬਿਰਤੀ। ਬਾਬੇ ਦੇ ਬਚਨ ਸੁਣਿਆ ਨਸੀਹਤ ਨਾਲ,
ਕਮੜਾ ਤੇ ਸੀਕਾ ਜੋ ਖਰਚੇ ਰਖਾਏ ਦੇਵੇ ਦਿਲਾਵੇ ਰਜਾਏ ਖੁਦਾਏ। ਜਦੋਂ ਤੂੰ ਇਹੋ ਜਿਹੇ ਕੰਮ ਕਰੇਗਾ ਬੱਚੇ ਦਾ ਜਨਮ ਦਿਨ ਨੇ ਪੰਜ ਵਿਦਵਾਨਾਂ ਨੇ ਸੂਟ ਦੇਣੇ ਨੇ ਖੁਦਾਰੀ ਦੇ। ਮੇਰੇ ਵਿਆਹ ਦੀ ਐਨਵਰਸਰੀ ਹੈ, ਮੈਂ ਆਪ ਪਰਉਪਕਾਰ ਕਰਨਾ ਖੁਦਾਰੀ ਦੇ। ਅਗਲੀ ਗੱਲ ਮੈਨੂੰ ਬੜੀ ਵੱਜੀ ਹੈ ਜੀ, ਨਸੀਹਤ ਨਾ ਮੈਂ ਦੀ ਕਮੜਾ ਤੇ ਸੀਕਾ ਜੋ ਖਰਚੇ ਰਖਾਏ ਦੇਵੇ ਦਿਲਾਵੇ ਰਜਾਏ ਖਦਾਏ। ਅਗਲੀ ਗੀ ਪੋਤਾ ਨਾ ਰੱਖੇ, ਮੈਂ ਬੜਾ ਚਿਰ ਪੰਜ ਮਿੰਟ ਸੋਚਦਾ ਰਿਹਾ ਇਹਦੇ ਅਰਥ ਕੀ ਹੈ। ਪੋਤਾ ਨਾ ਰੱਖੇ ਨਸੀਹਤ ਨਾ ਮਾ ਗੁਰੂ ਨਾਨਕ ਸਾਹਿਬ ਆਪਣੇ ਘਰ ਡੱਬੇ ਦਸਵੰਦ ਪਾਈ ਗਿਆ ਪਾਈ ਗਿਆ ਪਾਈ ਗਿਆ। ਗੁਰੂ ਨਾਨਕ ਸਾਹਿਬ ਕਹਿੰਦੇ ਬਹੁਤਾ ਇਕੱਠਾ ਨਾ ਹੋਣ ਦੇਈ, ਆਪੋ ਸਾਧ ਨਾ ਪਾਈ ਜਾ ਪੋਤਾ ਨਾ ਰੱਖੇ ਆ ਬਦਲ ਸਕਦੀ। ਸਭ ਤੋਂ ਪਹਿਲੇ ਜਦੋਂ ਤੁਹਾਡੀ ਝੋਲੀ ਵਿੱਚ ਕੌਲਸਰ ਸਾਹਿਬ ਦੀ ਸੇਵਾ ਪਈ, ਬੀਬੀ ਕੌਲਾਂ ਦੇ ਗੁਰਦੁਆਰੇ ਦੀ ਕਾਰ ਸੇਵਾ, ਜਿਹੜਾ ਬਾਬਾ ਡਾਲ ਜੀ ਦੇ ਸਾਹਮਣੇ ਦਰਬਾਰ ਸਾਹਿਬ ਦੇ ਕੋਲ, ਬਾਬਾ ਦਰਸ਼ਨ ਸਿੰਘ ਕੁੱਲੀ ਵਾਲੇ ਹੁਣ ਚੋਲਾ ਬਦਲ ਗਏ, ਮੈਨੂੰ ਪਿਆਰ ਨਾਲ ਕਹਿਣ ਲੱਗੇ, ਕਹਿੰਦੇ ਮਾਇਆ ਬਹੁਤ ਇਕੱਠੀ ਨਾ ਹੋਣ ਦੀ, ਫਿਰ ਝਗੜੇ ਪੈ ਜਾਂਦੇ ਆਪੋ ਸਾਥ। ਉਹਨਾਂ ਨੇ ਪਿਆਰ ਚ ਗਿਆ ਕਹਿੰਦੇ ਛੇਵੇਂ ਪਾਤਸ਼ਾਹ ਤੇ ਕਰਜ਼ਾ ਚੜਾ ਕੇ ਰੱਖੀ, ਵੀ ਕਿਸੇ ਨਾ ਕਿਸੇ ਦੇਣੇ ਹੀ ਆਉਣ ਆਪੋ ਸਾਧਨ। ਹਾਂ